ਸਤਿ ਸ਼੍ਰੀ ਅਕਾਲ। ਵਰਲਡ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਿੰਦਰ ਸਿੰਘ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਬੰਗਲਾਦੇਸ਼ ਦੇ ਵਿੱਚ ਵਾਪਰਿਆ ਵੱਡਾ ਰੇਲ ਹਾਦਸਾ। ਯਾਤਰੂ ਅਤੇ ਮਾਲ ਗੱਡੀਆਂ ਆਪਸ ਦੇ ਵਿੱਚ ਟਕਰਾਈਆਂ। 20 ਲੋਕਾਂ ਦੀ ਮੌਤ, 50 ਹੋਏ ਜ਼ਖਮੀ। ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਨ ਪਹੁੰਚੇ ਤੇਲ ਅਵੀਵ। ਇਜ਼ਰਾਈਲ ਦੇ ਪ੍ਰਧਾਨ ਮੰਤਰੀ ਅਤੇ ਹਮਲੇ ਤੋਂ ਪ੍ਰਭਾਵਿਤ ਫਰਾਂਸੀਸੀ ਪਰਿਵਾਰਾਂ ਨਾਲ ਕੀਤੀ ਮੁਲਾਕਾਤ। ਭਾਰਤ ਸਮੇਤ 6 ਦੇਸ਼ ਬਿਨਾਂ ਵੀਜ਼ਾ ਤੋਂ ਕਰ ਸਕਣਗੇ ਸ਼੍ਰੀਲੰਕਾ ਦੀ ਯਾਤਰਾ। ਸੈਰ ਸਪਾਟਾ ਖੇਤਰ ਨੂੰ ਉਤਸ਼ਾਹਿਤ ਕਰਨ ਲਈ ਸ਼੍ਰੀਲੰਕਾ ਕੈਬਨਿਟ ਨੇ ਲਿਆ ਫੈਸਲਾ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਬੰਗਲਾਦੇਸ਼ ਦੇ ਵਿੱਚ ਅੱਜ ਇੱਕ ਯਾਤਰੂ ਰੇਲ ਗੱਡੀ ਅਤੇ ਇੱਕ ਮਾਲ ਗੱਡੀ ਵਿਚਾਲੇ ਟੱਕਰ ਹੋਣ ਕਾਰਨ ਘੱਟੋ-ਘੱਟ 20 ਜਣਿਆਂ ਦੀ ਮੌਤ ਹੋਈ ਹੈ ਅਤੇ 50 ਜ਼ਖਮੀ ਨੇ। ਭੈਰਵ ਰੇਲਵੇ ਪੁਲਿਸ ਥਾਣੇ ਦੇ ਡਿਊਟੀ ਅਧਿਕਾਰੀ ਸਿਰਾਜੁਲ ਇਸਲਾਮ ਨੇ ਦੱਸਿਆ ਹੈ ਕਿ ਹਾਦਸਾ ਉਦੋਂ ਵਾਪਰਿਆ ਜਦੋਂ ਚਟੋਗ੍ਰਾਮ ਵੱਲ ਜਾ ਰਹੀ ਮਾਲ ਗੱਡੀ ਕਿਸ਼ੋਰਗੰਜ ਵਿੱਚ ਸਥਾਨਕ ਸਮੇਂ ਮੁਤਾਬਕ ਦੁਪਹਿਰ 3:30 ਵਜੇ ਢਾਕਾ ਆ ਰਹੀ ਅਗਾਰੋਸਿੰਦਰ ਐਕਸਪ੍ਰੈਸ ਦੇ ਨਾਲ ਟਕਰਾ ਗਈ। ਐਲੀਟ ਐਂਟੀ ਕ੍ਰਾਈਮ ਰੈਪਿਡ ਐਕਸ਼ਨ ਬਟਾਲੀਅਨ ਦੇ ਇੱਕ ਅਧਿਕਾਰੀ ਨੇ ਘਟਨਾ ਸਥਾਨ ਤੋਂ 20 ਲਾਸ਼ਾਂ ਬਰਾਮਦ ਕਰਨ ਦੀ ਗੱਲ ਕਹੀ ਹੈ, ਜਦਕਿ ਰਾਹਤ ਅਤੇ ਬਚਾਅ ਕਾਰਜ ਜੰਗੀ ਪੱਧਰ ਉੱਤੇ ਅਜੇ ਵੀ ਜਾਰੀ ਨੇ। ਮੌਕੇ ਉੱਤੇ ਮੌਜੂਦ ਫਾਇਰ ਬ੍ਰਿਗੇਡ ਦੇ ਇੱਕ ਅਧਿਕਾਰੀ ਨੇ ਦੱਸਿਆ ਕਿ ਰੇਲ ਗੱਡੀ ਦੇ 3 ਡੱਬੇ ਪਲਟ ਗਏ, ਜਿਸ ਕਾਰਨ ਹਾਦਸਾਗ੍ਰਸਤ ਡੱਬਿਆਂ ਦੇ ਵਿੱਚ ਸੈਂਕੜੇ ਲੋਕਾਂ ਦੇ ਫਸੇ ਹੋਣ ਦਾ ਖਦਸ਼ਾ ਹੈ। ਉਨ੍ਹਾਂ ਦੱਸਿਆ ਕਿ ਜ਼ਖਮੀਆਂ ਨੂੰ ਹਸਪਤਾਲ ਭੇਜਿਆ ਗਿਆ ਹੈ। ਬੰਗਲਾਦੇਸ਼ ਫਾਇਰ ਸਰਵਿਸ ਅਤੇ ਸਿਵਲ ਡਿਫੈਂਸ ਦੇ ਮੀਡੀਆ ਮੁਖੀ ਸ਼ਾਹਜਹਾਨ ਸਿਕੰਦਰ ਨੇ ਦੱਸਿਆ ਹੈ ਕਿ ਜੀਸੀਬੀ ਮਸ਼ੀਨਾਂ ਦੇ ਨਾਲ ਰਾਹਤ ਅਤੇ ਬਚਾਅ ਕਾਰਜਾਂ ਲਈ ਇੱਕ ਰੇਲ ਗੱਡੀ ਘਟਨਾ ਸਥਾਨ ਲਈ ਰਵਾਨਾ ਹੋ ਚੁੱਕੀ ਹੈ। ਉਨ੍ਹਾਂ ਦੱਸਿਆ ਹੈ ਕਿ ਫਾਇਰ ਵਿਭਾਗ ਦੀਆਂ ਦਰਜਨ ਤੋਂ ਵੱਧ ਯੂਨਿਟ ਮੌਕੇ ਉੱਤੇ ਰਾਹਤ ਅਤੇ ਬਚਾਅ ਕਾਰਜਾਂ ਵਿੱਚ ਜੁਟੀਆਂ ਹੋਈਆਂ ਹਨ। ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਨ ਤੇਲ ਅਵੀਵ ਪਹੁੰਚੇ। ਉਹ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨਾਲ ਮੁਲਾਕਾਤ ਕਰਨਗੇ। ਪ੍ਰਧਾਨ ਮੰਤਰੀ ਤੋਂ ਇਲਾਵਾ ਰਾਸ਼ਟਰਪਤੀ ਇਮੈਨੂਅਲ ਮੈਕਰੋਨ ਇਜ਼ਰਾਈਲ ਦੇ ਰਾਸ਼ਟਰਪਤੀ ਇਸਹਾਕ ਹਰਜ਼ੋਗ ਅਤੇ ਮੱਧਵਾਦੀ ਵਿਰੋਧੀ ਨੇਤਾਵਾਂ ਬੈਨੀ ਗੈਂਟਸ ਅਤੇ ਯੇਰ ਲੈਪਿਡ ਦੇ ਨਾਲ ਮੁਲਾਕਾਤ ਕਰਨਗੇ। ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਨ ਦਾ ਇਹ ਦੌਰਾ ਅਮਰੀਕੀ ਰਾਸ਼ਟਰਪਤੀ ਜੋ ਬਾਈਡਨ, ਬ੍ਰਿਟੇਨ ਦੇ ਪ੍ਰਧਾਨ ਮੰਤਰੀ ਰਿਸ਼ੀ ਸੁਨਕ, ਜਰਮਨ ਚਾਂਸਲਰ ਓਲਾਫ ਸਕੋਲਜ਼ ਅਤੇ ਇਟਲੀ ਦੇ ਪ੍ਰਧਾਨ ਮੰਤਰੀ ਜਾਰਜੀਆ ਮੇਲੋਨੀ ਦੇ ਦੌਰੇ ਤੋਂ ਕੁਝ ਦਿਨ ਬਾਅਦ ਹੋ ਰਿਹਾ ਹੈ। ਮੈਕਰੋਨ ਨੇ ਇਜ਼ਰਾਈਲ ਦੇ ਵਿੱਚ ਹਮਾਸ ਦੇ ਹਮਲੇ ਤੋਂ ਪ੍ਰਭਾਵਿਤ ਫਰਾਂਸੀਸੀ ਨਾਗਰਿਕਾਂ ਦੇ ਪਰਿਵਾਰਾਂ ਨਾਲ ਮੁਲਾਕਾਤ ਕੀਤੀ। ਇਜ਼ਰਾਈਲ ਅਤੇ ਹਮਾਸ ਵਿਚਾਲੇ ਸੰਘਰਸ਼ ਸ਼ੁਰੂ ਹੋਏ 2 ਹਫ਼ਤੇ ਤੋਂ ਵੱਧ ਸਮਾਂ ਹੋ ਚੁੱਕਿਆ ਹੈ। ਅੱਜ ਯੁੱਧ ਦਾ 18ਵਾਂ ਦਿਨ ਹੈ। ਦੋਵੇਂ ਧਿਰਾਂ ਵੱਲੋਂ ਹੁਣ ਤੱਕ ਕੀਤੇ ਗਏ ਹਮਲਿਆਂ ਵਿੱਚ ਮਰਨ ਵਾਲਿਆਂ ਦੀ ਗਿਣਤੀ ਹੁਣ 6,500 ਨੂੰ ਪਾਰ ਕਰ ਗਈ ਹੈ। ਇਜ਼ਰਾਈਲ ਦੇ ਵਿੱਚ ਹਮਾਸ ਦੇ ਹਮਲੇ ਵਿੱਚ ਜਿੱਥੇ 1400 ਲੋਕਾਂ ਦੀ ਜਾਨ ਜਾ ਚੁੱਕੀ ਹੈ, ਉੱਥੇ ਗਾਜ਼ਾ ਪੱਟੀ ਉੱਤੇ ਇਜ਼ਰਾਈਲ ਦੀ ਜਵਾਬੀ ਕਾਰਵਾਈ ਵਿੱਚ ਮਰਨ ਵਾਲਿਆਂ ਦੀ ਗਿਣਤੀ 5000 ਤੋਂ ਵੱਧ ਚੁੱਕੀ ਹੈ। ਰਿਪੋਰਟਾਂ ਮੁਤਾਬਕ 7 ਅਕਤੂਬਰ ਨੂੰ 30 ਫਰਾਂਸੀਸੀ ਨਾਗਰਿਕਾਂ ਦਾ ਕਤਲ ਕਰ ਦਿੱਤਾ ਗਿਆ ਸੀ ਅਤੇ 7 ਅਜੇ ਵੀ ਲਾਪਤਾ ਨੇ। ਇਸ ਦੇ ਨਾਲ ਹੀ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਬਰਾਕ ਓਬਾਮਾ ਨੇ ਇੱਕ ਵਾਰ ਫਿਰ ਇਜ਼ਰਾਈਲ ਦੀ ਸਵੈ ਰੱਖਿਆ ਦੇ ਅਧਿਕਾਰ ਲਈ ਆਪਣਾ ਸਮਰਥਨ ਦੁਹਰਾਇਆ ਹੈ। ਇੱਕ ਸੰਬੋਧਨ ਦੇ ਵਿੱਚ ਓਬਾਮਾ ਨੇ ਇੱਕ ਵਾਰ ਫਿਰ ਆਪਣਾ ਸਮਰਥਨ ਦੁਹਰਾਇਆ ਅਤੇ ਇਜ਼ਰਾਈਲ ਨੂੰ ਇਸ ਯੁੱਧ ਵਿੱਚ ਕੁਝ ਸੰਜਮ ਵਰਤਣ ਦੀ ਅਪੀਲ ਵੀ ਕੀਤੀ ਗਈ ਹੈ। ਇਜ਼ਰਾਈਲ ਹਮਾਸ ਯੁੱਧ ਦੇ ਦੌਰਾਨ ਰਣਨੀਤਿਕ ਸੰਚਾਰ ਦੇ ਲਈ ਅਮਰੀਕੀ ਰਾਸ਼ਟਰਪਤੀ ਸੁਰੱਖਿਆ ਪਰਿਸ਼ਦ ਦੇ ਕੋਆਰਡੀਨੇਟਰ ਜੌਨ ਕਿਰਬੀ ਨੇ ਕਿਹਾ ਹੈ ਕਿ ਅਮਰੀਕਾ ਦੀ ਪ੍ਰਮੁੱਖ ਤਰਜੀਹ ਇਹ ਯਕੀਨੀ ਬਣਾਉਣਾ ਹੈ ਕਿ ਇਜ਼ਰਾਈਲ ਕੋਲ ਹਮਾਸ ਲੜਾਕਿਆਂ ਦਾ ਮੁਕਾਬਲਾ ਕਰਨ ਲਈ ਸਹੀ ਸਮਰੱਥਾ ਦੇ ਵਿੱਚ ਹਥਿਆਰ ਹਨ ਜਾਂ ਨਹੀਂ। 7 ਅਕਤੂਬਰ ਨੂੰ ਹਮਾਸ ਵੱਲੋਂ ਕੀਤੇ ਗਏ ਹਮਲੇ ਵਿੱਚ ਈਰਾਨ ਦੇ ਯੋਗਦਾਨ ਬਾਰੇ ਹੋਰ ਗੱਲ ਕਰਦੇ ਹੋਏ ਉਨ੍ਹਾਂ ਆਖਿਆ ਹੈ ਕਿ ਕੋਈ ਵੀ ਇਸ ਤੱਥ ਤੋਂ ਪਿੱਛੇ ਨਹੀਂ ਹਟ ਰਿਹਾ ਕਿ ਈਰਾਨ ਉਸ ਹਿੱਸੇ ਵਿੱਚ ਬੁਰੇ ਲੋਕਾਂ ਨਾਲ ਬੁਰਾ ਕੰਮ ਕਰਦਾ ਹੈ। Has repeatedly said that its top priority is destroying Hamas. So what is America's top priority, and are the two countries on the same page here? America's top priority, I think President Biden made that clear when we were over there, is to make sure that Israel has the tools and the capacity and the capabilities to go after
and to make sure humanitarian assistance flows in, and to make sure we can get innocent civilians who want to leave Gaza out, including American citizens. Do you have an update on whether Iran was directly involved in the October 7th attack on Israel? Because some Israeli officials say that they have evidence, but they have not presented any yet. Yeah, I would say we're in the same place we were. We know there's complicity here by Iran. As I just said, they have been supporting Hamas for years, a couple of decades, and Hamas wouldn't be able to function or exist without Iran. But I can't stand here before you and say that we've seen a particular piece of intelligence that shows that they were participating in, witting of, directing what happened on October 7th. But again, nobody's doubting, nobody's walking away from the fact that Iran does bad things with bad people in that part. ਬ੍ਰਾਜ਼ੀਲ ਦੇ ਵਿੱਚ ਸ਼ੱਕੀ ਨੀਮ ਫੌਜੀ ਮਿਲਸ਼ੀਆ ਦੇ ਮੈਂਬਰਾਂ ਨੇ ਰੀਓ ਡੀ ਜਨੇਰੀਓ ਦੇ ਵਿੱਚ 35 ਬੱਸਾਂ ਨੂੰ ਅੱਗ ਲਗਾ ਦਿੱਤੀ, ਜਿਸ ਨਾਲ ਸੁੰਦਰ ਬ੍ਰਾਜ਼ੀਲ ਸ਼ਹਿਰ ਦੇ ਕੁਝ ਹਿੱਸਿਆਂ ਨੂੰ ਨੁਕਸਾਨ ਹੋਇਆ। ਰੀਓ ਦੇ ਪੱਛਮ ਵਾਲੇ ਪਾਸੇ ਇੱਕ ਆਪਰੇਸ਼ਨ ਤੋਂ ਬਾਅਦ ਹਫੜਾ ਦਫੜੀ ਮਚ ਗਈ। ਰੀਓ ਰਾਜ ਦੇ ਗਵਰਨਰ ਕਲੌਡੀਓ ਕਾਸਤਰੋ ਨੇ ਕਿਹਾ ਹੈ ਕਿ ਖੇਤਰ ਵਿੱਚ ਸਮੂਹ ਦੇ ਕਥਿਤ ਨੇਤਾ ਜ਼ਿਨਹੋ ਵਜੋਂ ਜਾਣੇ ਜਾਂਦੇ ਇੱਕ ਮਿਲਸ਼ੀਆ ਦੇ ਕਰੀਬੀ ਨੂੰ ਮਾਰਿਆ ਗਿਆ, ਜਿਸ ਦੇ ਰੋਸ ਵਿੱਚ ਮਿਲਸ਼ੀਆ ਦੇ ਮੈਂਬਰਾਂ ਨੇ ਬੱਸਾਂ ਫੂਕ ਦਿੱਤੀਆਂ। ਸਿਟੀ ਹਾਲ ਵੱਲੋਂ ਪ੍ਰਸਿੱਧ ਸੈਰ ਸਪਾਟਾ ਸਥਾਨ ਦੇ ਵਿੱਚ ਅਸ਼ਾਂਤੀ ਨੂੰ ਲੈ ਕੇ ਆਪਣੇ ਚੇਤਾਵਨੀ ਦਾ ਐਲਾਨ ਕੀਤਾ ਗਿਆ। ਸਥਾਨਕ ਨਿਵਾਸੀਆਂ ਨੂੰ ਇਸ ਥਾਂ ਵੱਲ ਜਾਣ ਦੀ ਚੇਤਾਵਨੀ ਦਿੱਤੀ ਗਈ ਹੈ। ਪਬਲਿਕ ਬੱਸ ਆਪਰੇਟਰਸ ਐਸੋਸੀਏਸ਼ਨਸ ਰੀਓ ਓਨੀਬਸ ਨੇ ਕਿਹਾ ਹੈ ਕਿ 35 ਬੱਸਾਂ ਨੂੰ ਅੱਗ ਲਗਾ ਦਿੱਤੀ ਗਈ ਸੀ, ਜਿਸ ਦੇ ਵਿੱਚ 2016 ਦੇ ਵਿੱਚ ਰੀਓ ਓਲੰਪਿਕ ਲਈ ਸ਼ੁਰੂ ਕੀਤੀਆਂ ਵਿਸ਼ੇਸ਼ ਰੈਪਿਡ ਟ੍ਰਾਂਜ਼ਿਟ ਲਾਈਨਾਂ ਉੱਤੇ ਵਰਤੀਆਂ ਗਈਆਂ 5 ਬੱਸਾਂ ਵੀ ਸ਼ਾਮਲ ਹਨ। ਇਸ ਲਈ ਸ਼ਹਿਰ ਦੇ ਪੱਛਮੀ ਪਾਸੇ ਜਨਤਕ ਆਵਾਜਾਈ ਨੂੰ ਅੰਸ਼ਕ ਤੌਰ ਉੱਤੇ ਮੁਅੱਤਲ ਕਰ ਦਿੱਤਾ ਗਿਆ ਹੈ। ਰੀਓ ਦੇ ਵਿੱਚ ਭਾਰੀ ਹਥਿਆਰਾਂ ਦੇ ਨਾਲ ਲੈਸ ਅਪਰਾਧਿਕ ਗਿਰੋਹਾਂ ਦੇ ਖਿਲਾਫ ਪੁਲਿਸ ਦੀਆਂ ਕਾਰਵਾਈਆਂ ਆਮ ਨੇ, ਜਿੱਥੇ ਗਰੀਬ ਫਵੇਲਾ ਇਲਾਕੇ ਅਕਸਰ ਗੋਲੀਬਾਰੀ ਦਾ ਸ਼ਿਕਾਰ ਹੁੰਦੇ ਨੇ। ਮਿਲਸ਼ੀਆ ਦੇ ਮੈਂਬਰ ਅਕਸਰ ਸਾਬਕਾ ਪੁਲਿਸ ਅਧਿਕਾਰੀ ਹੁੰਦੇ ਨੇ, ਜਿਨ੍ਹਾਂ ਨੂੰ ਸ਼ੁਰੂ ਵਿੱਚ ਸ਼ਹਿਰ ਅੰਦਰ ਵਸਨੀਕਾਂ ਨੂੰ ਡਰੱਗ ਗੈਂਗਾਂ ਤੋਂ ਬਚਾਉਣ ਦੇ ਲਈ ਤਾਇਨਾਤ ਕੀਤਾ ਗਿਆ ਸੀ, ਪਰ ਬਾਅਦ ਵਿੱਚ ਹਿੰਸਕ ਅਪਰਾਧ ਲਈ ਉਹਨਾਂ ਨੂੰ ਜਾਣਿਆ ਜਾਣ ਲੱਗਿਆ। ਭਾਰਤ ਅਤੇ ਲਿਥੁਆਨੀਆ ਵਿਚਕਾਰ ਸੱਭਿਆਚਾਰਕ ਅਤੇ ਭਾਸ਼ਾਈ ਸੰਬੰਧਾਂ ਨੂੰ ਮਜ਼ਬੂਤ ਕਰਨ ਦੇ ਇੱਕ ਠੋਸ ਯਤਨ ਦੇ ਵਿੱਚ ਲਿਥੁਆਨੀਆ ਦੇ ਇੱਕ ਸੰਸਕ੍ਰਿਤ ਵਿਦਵਾਨ ਵੇਟਿਸ ਵਿਦੁੰਸ ਅਤੇ ਭਾਰਤ ਵਿੱਚ ਲਿਥੁਆਨੀਆ ਦੀ ਰਾਜਦੂਤ ਡਾਇਨਾ ਮਿਕੇਵੇਸ਼ੀਅਨ ਨੇ ਸੰਸਕ੍ਰਿਤ ਦੇ ਵਿਚਕਾਰ ਡੂੰਘੇ ਭਾਸ਼ਾਈ ਸੰਬੰਧਾਂ ਦੀ ਪੜਚੋਲ ਕਰਨ ਲਈ ਇੱਕ ਮਿਸ਼ਨ ਸ਼ੁਰੂ ਕੀਤਾ। ਲਿਥੁਆਨੀਅਨ ਦੂਤਵਾਸ ਨੇ ਇੱਕ ਸਰਗਰਮ ਕਦਮ ਚੁੱਕਿਆ ਹੈ, ਜਿਸ ਨਾਲ ਭਾਸ਼ਾਵਾਂ ਦਾ ਗਿਆਨ ਹੋਰ ਵਧੇਗਾ। Mr. Vytis Vidunas, who is also my own Sanskrit teacher from my university times, to speak about this linguistic connection, to present the most interesting examples of similarities, which are in fact striking, not just in vocabulary, which we share a lot, but also in grammatical structure, which means that there is a very deep connection between the two languages. And the second, so of course the first idea is to increase awareness about this, but the second motive behind this is to in fact call for, to call out for more cooperation, to research this connection more, because it's been under-researched, under-studied connection, which I think will be very interesting to both Indian scholars and Lithuanian scholars, and for the linguistics of the world generally. And there is also this dictionary which has some 108 words in Lithuanian and Sanskrit, which means the same. If you can speak on that as well, and those words. I'm so happy you're raising the question of that little white book, as we call it. It's a dictionary of Lithuanian Sanskrit identical words, and the lecturer of today is in fact the author of this same dictionary. So it contains 108 words. It's a symbolic sacred figure in Indian numerology, which only exemplifies, it shows, how close and striking the similarities are. But our idea is, in fact, to bring about a much larger dictionary, because there are. मेरी हिंदी अच्छी नहीं है और थोड़ा मुश्किल है, लेकिन मैं कह सकती हूँ कि वो डिक्शनरी ये हमारी दोस्ती का निशान है, और हमारा ऑब्जेक्टिव है इससे बड़ा डिक्शनरी बनाना, लिथुआनियन और इंडियन स्कॉलर्स के साथ हाथों से साथ करना, क्योंकि ये बहुत इम्पोर्टेंट, बहुत महत्वपूर्ण है। इस एक दूसरे से ज़्यादा
ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੂੰ ਦਿਲ ਦਾ ਦੌਰਾ ਪਿਆ ਹੈ। ਉਹ ਆਪਣੇ ਬੈੱਡਰੂਮ ਦੇ ਵਿੱਚ ਫਰਸ਼ ਉੱਤੇ ਡਿੱਗੇ ਹੋਏ ਮਿਲੇ। ਪੁਤਿਨ ਦੇ ਬੈੱਡਰੂਮ ਦੇ ਬਾਹਰ ਸੁਰੱਖਿਆ ਮੁਲਾਜ਼ਮਾਂ ਨੇ ਅੰਦਰੋਂ ਸ਼ੋਰ ਅਤੇ ਡਿੱਗਣ ਦੀ ਆਵਾਜ਼ ਸੁਣੀ। ਇਸ ਤੋਂ ਬਾਅਦ ਤੁਰੰਤ ਡਾਕਟਰਾਂ ਨੂੰ ਬੁਲਾਇਆ ਗਿਆ ਤੇ ਉਹਨਾਂ ਨੂੰ ਵਿਸ਼ੇਸ਼ ਇਲਾਜ ਲਈ ਨਿੱਜੀ ਹਸਪਤਾਲ ਲਿਜਾਇਆ ਗਿਆ। ਕ੍ਰੈਮਲਿਨ ਨੇ ਇਸ ਘਟਨਾ ਉੱਤੇ ਅਲਰਟ ਜਾਰੀ ਕੀਤਾ। ਪੁਤਿਨ ਦੀ ਸਿਹਤ ਨੂੰ ਲੈ ਕੇ ਹਾਲ ਹੀ ਦੇ ਸਾਲਾਂ ਵਿੱਚ ਵਿਆਪਕ ਤੌਰ ਉੱਤੇ ਰਿਪੋਰਟ ਕੀਤੀ ਗਈ। ਕਈ ਜਨਤਕ ਸਮਾਗਮਾਂ ਦੌਰਾਨ ਪੁਤਿਨ ਨੂੰ ਕਈ ਵਾਰ ਕਮਜ਼ੋਰ ਅਤੇ ਕਈ ਵਾਰ ਵੀਡੀਓਜ਼ ਦੇ ਵਿੱਚ ਹੱਥ ਕੰਬਦੇ ਦੇਖਿਆ ਜਾ ਸਕਦਾ ਹੈ। ਪਿਛਲੇ ਸਾਲ ਜਦੋਂ ਤੋਂ ਯੂਕਰੇਨ ਉੱਤੇ ਹਮਲਾ ਸ਼ੁਰੂ ਹੋਇਆ, ਉਦੋਂ ਤੋਂ ਮੀਡੀਆ ਵਿੱਚ ਕਈ ਖਬਰਾਂ ਆ ਰਹੀਆਂ ਹਨ ਕਿ 71 ਸਾਲਾ ਰੂਸੀ ਨੇਤਾ ਦੀ ਸਿਹਤ ਲਗਾਤਾਰ ਖਰਾਬ ਹੋ ਰਹੀ ਹੈ। ਉਹ ਆਪਣੇ ਘਰ ਵਿੱਚ ਬੈੱਡਰੂਮ ਦੇ ਫਰਸ਼ ਉੱਤੇ ਡਿੱਗੇ ਹੋਏ ਮਿਲੇ। ਜਨਰਲ SVR ਨੇ ਦਾਅਵਾ ਕੀਤਾ ਹੈ ਕਿ ਪੁਤਿਨ ਦੀ ਬੋਡੀ ਡਬਲਜ਼ ਉਹਨਾਂ ਦੇ ਵਿਦੇਸ਼ੀ ਦੌਰਿਆਂ ਸਮੇਤ ਹਾਲ ਹੀ ਵਿੱਚ ਹੋਏ ਸਮਾਗਮਾਂ ਵਿੱਚ ਮੌਜੂਦ ਰਹੀ ਹੈ। ਪੁਤਿਨ ਇਸ ਸਮੇਂ ਆਪਣੀ ਸਰਕਾਰੀ ਰਿਹਾਇਸ਼ ਵਿੱਚ ਇੱਕ ਵਿਸ਼ੇਸ਼ ਇੰਟੈਂਸਿਵ ਕੇਅਰ ਯੂਨਿਟ ਦੇ ਵਿੱਚ ਨੇ। ਦਿਲ ਦਾ ਦੌਰਾ ਪੈਣ ਤੋਂ ਬਾਅਦ ਉਹਨਾਂ ਨੂੰ ਇੱਥੇ ਲਿਆਂਦਾ ਗਿਆ ਸੀ। ਡਾਕਟਰਾਂ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ ਕਿ ਰਾਸ਼ਟਰਪਤੀ ਨੂੰ ਦਿਲ ਦਾ ਦੌਰਾ ਪਿਆ ਹੈ, ਇਸ ਲਈ ਇਲਾਜ ਦੀ ਤਿਆਰੀ ਪਹਿਲਾਂ ਹੀ ਕਰ ਦਿੱਤੀ ਗਈ ਸੀ। ਉਸ ਨੂੰ ਸਮੇਂ ਸਿਰ ਡਾਕਟਰਾਂ ਦੀ ਮਦਦ ਮਿਲੀ ਅਤੇ ਉਸ ਦੇ ਦਿਲ ਦੀ ਸਰਜਰੀ ਕੀਤੀ ਗਈ। ਇਸ ਸਰਜਰੀ ਤੋਂ ਬਾਅਦ ਪੁਤਿਨ ਨੂੰ ਹੋਸ਼ ਆ ਗਈ ਹੈ। ਇਜ਼ਰਾਈਲੀ ਫੌਜ ਨੇ ਗਾਜ਼ਾ ਨੂੰ ਤਬਾਹ ਕਰਨ ਲਈ ਪੂਰੀ ਤਰ੍ਹਾਂ ਮੋਰਚਾ ਸੰਭਾਲਿਆ ਹੋਇਆ ਹੈ। ਇਸ ਦੌਰਾਨ ਇਜ਼ਰਾਈਲ ਡਿਫੈਂਸ ਫੋਰਸਿਸ ਦੇ ਪ੍ਰਤੀਨਿਧੀ ਮੇਜਰ ਡੋਰੋਨ ਨੇ ਕਿਹਾ ਹੈ ਕਿ ਇਜ਼ਰਾਈਲ ਸੁਰੱਖਿਆ ਦੇ ਕਈ ਮੋਰਚਿਆਂ ਉੱਤੇ ਸਫਲ ਰਿਹਾ, ਜਿਸ ਵਿੱਚ ਖੂਫੀਆ ਫੌਜ ਅਤੇ ਕਈ ਹੋਰ ਨੇਤਾ ਸ਼ਾਮਲ ਨੇ। ਉਨ੍ਹਾਂ ਆਖਿਆ ਹੈ ਕਿ 7 ਅਕਤੂਬਰ ਨੂੰ ਹਮਾਸ ਵੱਲੋਂ ਕੀਤੇ ਗਏ ਹਮਲੇ ਦੇ ਦੁਖਦਾਈ ਨਤੀਜੇ ਮਿਲੇ। ਹਮਲੇ ਕਰਨ ਦੇ ਲਈ ਵੱਖ-ਵੱਖ ਸਾਧਨਾਂ ਦੀ ਵਰਤੋਂ ਕੀਤੀ ਗਈ, ਜਿਸ ਨਾਲ ਔਰਤਾਂ, ਬੱਚਿਆਂ ਅਤੇ ਬਜ਼ੁਰਗਾਂ ਸਮੇਤ ਬੇਕਸੂਰ ਨਾਗਰਿਕਾਂ ਦੀ ਮੌਤ ਹੋਈ ਹੈ। I've never seen anyone face such slaughter, like we are animals and you slaughter them, and it's not human, it's not humane what they did here. I don't think we've seen anything like this except for maybe ISIS or the Holocaust. Hamas entered this by very careful planning and intelligence that they had gathered, and by overwhelming this with so many terrorists that the people that even had guns could not fend them off. They came in by assassinating a family at the front gate and then breaking through the front gate, and by the back gate. They came in by the air and by the land. More than 100 terrorists on motorcycles with heavy machine guns, pickup trucks, and did anything that moved was killed. Dogs, cats, babies, mothers, killed or taken off as hostages. It was so gruesome, so grotesque, that even now we don't know all of the people who are alive and dead because we have to match little pieces of bodies with DNA. It's very difficult to know. This is a sign of what happens. This is a sign of what Hamas wants to do to Israel. And we have a choice, either defeat Hamas or allow them to commit another massacre. And we are not going to let them commit another massacre. We have something that they don't have. We have no choice. We absolutely have to do this for our country to survive. And we will do this. And it will be difficult. The main difficulty is because we want to keep civilians out of the way. And Hamas is putting civilians in our way. ਇਜ਼ਰਾਈਲ ਦੌਰੇ ਤੋਂ ਪਰਤਣ ਮਗਰੋਂ ਬ੍ਰਿਟੇਨ ਦੇ ਪ੍ਰਧਾਨ ਮੰਤਰੀ ਰਿਸ਼ੀ ਸੁਨਕ ਇੰਗਲੈਂਡ ਦੀ ਸੰਸਦ ਵਿੱਚ ਗਾਜ਼ਾ ਇਜ਼ਰਾਈਲ ਵਿਵਾਦ ਬਾਰੇ ਚਰਚਾ ਕੀਤੀ ਹੈ। ਉਹਨਾਂ ਨੇ ਗਾਜ਼ਾ ਨੂੰ ਮਨੁੱਖਤਾਵਾਦੀ ਸਹਾਇਤਾ ਅਤੇ ਇਜ਼ਰਾਈਲ ਲਈ ਬ੍ਰਿਟੇਨ ਦੇ ਸਮਰਥਨ ਨੂੰ ਲੈ ਕੇ ਰਿਸ਼ੀ ਸੁਨਕ ਨੇ ਇਸ ਦੌਰਾਨ ਬ੍ਰਿਟੇਨ ਦੀ ਸਥਿਤੀ ਸਪਸ਼ਟ ਕੀਤੀ ਹੈ। The further spread of conflict. Leaders of Israel, Saudi Arabia, Qatar, Egypt and the Palestinian Authority to coordinate our response to the crisis before us, but also to renew the better vision of the future that Hamas is trying to destroy. I travelled first to Israel. It is a nation in mourning. But, Mr. Speaker, it is also a nation under attack. The violence against Israel did not end on the 7th of October. Hundreds of rockets are launched at their towns and cities every day. And Hamas still holds around 200 hostages, including British citizens. In Jerusalem, I met some of the relatives who are suffering unbearable torment. Their pain will stay with me for the rest of my days. I'm doing everything in my power and working with all our partners to get their loved ones home. So in my meetings with Prime Minister Netanyahu and President Herzog, I told them once again
that we stand resolutely with Israel in defending itself against terror. And I stressed again the need to add international humanitarian law and take every possible step to avoid harming civilians. It was a message delivered by a close an ally. I say it again, we stand with Israel. Yeah. Mr. Speaker, I realize that the Palestinian people are suffering terribly. Over 4,000 Palestinians have been killed in this conflict. They are also the victims of Hamas, who embed themselves in the population. Many lives have already been lost, and the crisis is growing. I went to the region to address these issues directly. In Riyadh, then Cairo, I met individually with Crown Prince Mohammed bin Salman from Saudi Arabia, the Emir of Qatar, Sheikh Tamim bin Hamad Al Thani, President Sisi in Egypt, and President Abbas of the Palestinian Authority. These were further to my meeting of Jordan last week and calls with other leaders, and my Right Honourable friend, the Foreign Secretary's extensive travel in the region. Mr. Speaker, there are three abiding messages from all of these conversations. ਇਜ਼ਰਾਈਲ ਅਤੇ ਹਮਾਸ ਵਿਚਾਲੇ ਚੱਲ ਰਹੀ ਜੰਗ ਦੇ ਦੌਰਾਨ ਜ਼ਰੂਰੀ ਸਹਾਇਤਾ ਦੀਆਂ 2 ਖੇਪਾਂ ਗਾਜ਼ਾ ਪਹੁੰਚੀਆਂ। ਮਨੁੱਖੀ ਸਹਾਇਤਾ ਮਿਸਰ ਦੇ ਰਫਾ ਸਰਹੱਦ ਰਾਹੀਂ ਗਾਜ਼ਾ ਪਹੁੰਚੀਆਂ ਨੇ। 7 ਅਕਤੂਬਰ ਨੂੰ ਇਜ਼ਰਾਈਲ ਉੱਤੇ ਹਮਾਸ ਦੇ ਹਮਲੇ ਤੋਂ ਬਾਅਦ ਇਹ ਪਹਿਲੀ ਵਾਰ ਹੈ ਕਿ ਫਲਸਤੀਨੀਆਂ ਤੱਕ ਮਦਦ ਪਹੁੰਚੀ ਹੈ। ਇਸ ਤੋਂ ਪਹਿਲਾਂ ਇਜ਼ਰਾਈਲ ਨੇ ਗਾਜ਼ਾ ਨੂੰ ਭੋਜਨ, ਤੇਲ ਅਤੇ ਬਿਜਲੀ ਸਪਲਾਈ ਬੰਦ ਕਰ ਦਿੱਤੀ ਸੀ, ਜਿਸ ਕਾਰਨ ਬਾਲਣ, ਪਾਣੀ, ਭੋਜਨ ਅਤੇ ਦਵਾਈਆਂ ਵਰਗੀਆਂ ਬੁਨਿਆਦੀ ਸਮੱਗਰੀਆਂ ਦੀ ਕਾਫੀ ਘਾਟ ਹੈ। ਇਸ ਦੌਰਾਨ ਸੰਯੁਕਤ ਰਾਸ਼ਟਰ, ਭਾਰਤ, ਸਾਊਦੀ ਅਰਬ ਅਤੇ ਤੁਰਕੀ ਸਮੇਤ ਕਈ ਦੇਸ਼ਾਂ ਨੇ ਗਾਜ਼ਾ ਲਈ ਮਨੁੱਖੀ ਸਹਾਇਤਾ ਭੇਜੀ ਹੈ। ਵਰਲਡ ਫੂਡ ਪ੍ਰੋਗਰਾਮ ਦੇ ਪ੍ਰਤੀਨਿਧੀ ਸਮੀਰ ਅਬਦੁਲਜ਼ਬਰ ਨੇ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ। I think we are all hoping that it will be continuous and steady. So, because the needs are growing, just to give you another figure, 1.4 million people are displaced at the moment, David, and almost 500,000 of them are in shelters. Those shelters were originally built as schools. In a classroom, you have 70 people sleeping every day. So that tells you how much the needs are and how important to make sure that it's steady flow of goods. And of course, if we maintain with the current scale of 20 trucks a day, that's not going to be enough at all. And it's going to create a backlog across the borders as well. So many of the bakeries have actually closed. The ones that we're contracted with have scaled down dramatically. Even that, I think when we talked last time, it was around 5 that were still operational. Now it's even less because they're struggling. So we're trying to see how we support them on basically any given day to make sure that their issues are addressed, whether it's by fuel or by wheat flour, to make sure that we are able to take that bread and source it to the shelters. But again, like I was telling you, like I think when we talked last time, there were 260,000 people in shelters. Now it's almost 500,000. And the maximum we're able to source in terms of bread is around 220,000 with reduced ration. So that tells you how really difficult the situation is. We're trying now to explore and work with partners for healthy kitchens and hot meals in the shelters and scale that up, because we need to look at it. It's on the long run and not just on a day-by-day basis. ਅਗਲੀ ਖਬਰ ਪਾਕਿਸਤਾਨ ਤੋਂ ਹੈ, ਜਿੱਥੇ ਅਰਸ਼ਦ ਸ਼ਰੀਫ ਦਾ ਬੇਰਹਿਮੀ ਨਾਲ ਕਤਲ 1 ਸਾਲ ਤੋਂ ਬਾਅਦ ਦੀ ਨਿਆਂ ਪ੍ਰਣਾਲੀ ਉੱਤੇ ਦਾਗ ਬਣਿਆ ਹੋਇਆ ਹੈ। PTI ਸੂਚਨਾ ਸਕੱਤਰ ਰਊਫ ਹਸਨ ਦਾ ਕਹਿਣਾ ਹੈ ਕਿ ਜਦੋਂ ਜਾਂਚ ਦਾ ਮਕਸਦ ਕਾਤਲਾਂ ਨੂੰ ਸਜ਼ਾ ਦੇਣਾ ਨਹੀਂ, ਸਗੋਂ ਕਾਤਲਾਂ ਨੂੰ ਬਚਾਉਣਾ ਹੋਵੇ ਤਾਂ ਉਦੋਂ ਦੇਸ਼ ਕਮਜ਼ੋਰ ਹੁੰਦਾ ਹੈ। ਇੱਥੇ ਕੋਈ ਸੰਵਿਧਾਨ, ਕੋਈ ਕਾਨੂੰਨ ਅਤੇ ਕੋਈ ਨੈਤਿਕ ਮੁੱਲ ਨਹੀਂ ਬਚਿਆ। वो हमारे इन्वेस्टिगेटिव और जुडिशल सिस्टम के ऊपर एक बदनुमा दाग की तरह पिछले 1 साल से चमका हुआ है, और हालात जिस तरफ गए हैं या जिस तरफ जा रहे हैं या जिस तरफ हमारा ख्याल है कि वो जाते रहेंगे, वो ऐसा लगता है कि ये दाग जो है और गहरा और भयानक होता जाएगा। ये अल्टीमेटली रियासत के चेहरे के ऊपर भी यही दाग लगा हुआ है। इंसाफ वहाँ मिलता है आपको जहाँ के इंसाफ के तकाजे पूरे किए गए हों। अभी गौहर साहब बात कर रहे थे, इसी की बात ही कर रहे थे वो। जब आपका मकसद जो है एक इन्वेस्टिगेट करने का कातलों
को बचाना होता है, दैट मीन्स कि जी जब आप जजमेंट अभी ऑलरेडी आपके पास मौजूद होती है और बैकवर्ड्स जाते हैं और उसका रैशनल तलाश करने की कोशिश करते हैं, तो वो फिर रैशनल मिलता नहीं है। 1 साल से जो अगर आप एक जो कुछ हो रहा है मुख्तलिफ फ़ोरा के ऊपर, अगर आप उसको किसी एक सेंटेंस में उसको बयान करना चाहें, तो मैं ये कहूँगा कि रियासत और रियासत के किसी इदारे की कोई कोशिश नहीं रही कि वो अरशद शरीफ के कातलों को पकड़े। रियासत और रियासत के तमाम अदारों की कुलियतन कोशिश सिर्फ एक ही रही है कि वो जिस तरह से भी हो सके अरशद शरीफ के कातलों को बचाए। जब रियासत कंप्लिसिट हो जाती है जुर्म में, जब रियासत स्पॉन्सर हो जाती है जुर्म में, जब रियासत प्रोटेक्टर हो जाती है कातलों की, तो वो रियासत जो है वो कमज़ोर हो रही होती है। ਸ਼੍ਰੀਲੰਕਾ ਤੋਂ ਇੱਕ ਅਹਿਮ ਖਬਰ ਸਾਹਮਣੇ ਆਈ ਹੈ। ਸ਼੍ਰੀਲੰਕਾ ਦੀ ਕੈਬਨਿਟ ਨੇ ਭਾਰਤ ਅਤੇ 6 ਹੋਰ ਦੇਸ਼ਾਂ ਦੇ ਨਾਗਰਿਕਾਂ ਲਈ ਵੀਜ਼ਾ ਮੁਕਤ ਦਾਖਲੇ ਦੀ ਪੇਸ਼ਕਸ਼ ਦੇ ਪ੍ਰਸਤਾਵ ਨੂੰ ਮਨਜ਼ੂਰੀ ਦੇ ਦਿੱਤੀ ਹੈ। ਸੈਰ ਸਪਾਟਾ ਮੰਤਰੀ ਹਰੀਨ ਫਰਨਾਂਡੋ ਨੇ ਇਹ ਜਾਣਕਾਰੀ ਦਿੱਤੀ। ਰਿਪੋਰਟ ਮੁਤਾਬਕ ਮੰਤਰੀ ਨੇ ਕਿਹਾ ਹੈ ਕਿ ਕੈਬਨਿਟ ਨੇ ਭਾਰਤ, ਚੀਨ, ਰੂਸ, ਮਲੇਸ਼ੀਆ, ਜਾਪਾਨ, ਇੰਡੋਨੇਸ਼ੀਆ ਅਤੇ ਥਾਈਲੈਂਡ ਦੇ ਯਾਤਰੀਆਂ ਲਈ 31 ਮਾਰਚ 2024 ਤੱਕ ਪਾਇਲਟ ਪ੍ਰੋਜੈਕਟ ਦੇ ਤੌਰ ਉੱਤੇ ਵੀਜ਼ਾ ਮੁਕਤ ਦਾਖਲੇ ਨੂੰ ਮਨਜ਼ੂਰੀ ਦਿੱਤੀ ਹੈ। ਸ਼੍ਰੀਲੰਕਾ ਦੇ ਸੈਰ ਸਪਾਟਾ ਉਦਯੋਗ ਦਾ ਟੀਚਾ ਪਿਛਲੇ 1.5 ਮਿਲੀਅਨ ਦੇ ਟੀਚੇ ਦੇ ਮੁਕਾਬਲੇ 2023 ਵਿੱਚ 2 ਮਿਲੀਅਨ ਸੈਲਾਨੀਆਂ ਨੂੰ ਆਕਰਸ਼ਿਤ ਕਰਨ ਦਾ ਹੈ। ਸ਼੍ਰੀਲੰਕਾ ਦੇ ਪ੍ਰਮੁੱਖ ਵਿਦੇਸ਼ੀ ਮੁਦਰਾ ਕਮਾਉਣ ਵਾਲਿਆਂ ਵਿੱਚੋਂ ਇੱਕ ਸੈਰ ਸਪਾਟਾ ਉਦਯੋਗ ਨੂੰ ਦੱਖਣੀ ਏਸ਼ੀਆਈ ਦੇਸ਼ ਵਿੱਚ ਕੋਵਿਡ-19 ਮਹਾਮਾਰੀ, ਆਰਥਿਕ ਅਤੇ ਰਾਜਨੀਤਿਕ ਸੰਕਟਾਂ ਕਾਰਨ ਭਾਰੀ ਝਟਕਾ ਲੱਗਿਆ। ਇਸ ਸਥਿਤੀ ਤੋਂ ਉਭਰਨ ਲਈ ਕੈਬਨਿਟ ਨੇ ਇਹ ਫੈਸਲਾ ਲਿਆ ਹੈ। ਜਾਂਦੀ ਇੱਕ ਵਾਰ ਫਿਰ ਤੋਂ ਨਜ਼ਰ ਮਾਰ ਲੈਂਦੇ ਹਾਂ ਹੈਡਲਾਈਨਸ ਉੱਤੇ। ਬੰਗਲਾਦੇਸ਼ ਦੇ ਵਿੱਚ ਵਾਪਰਿਆ ਵੱਡਾ ਰੇਲ ਹਾਦਸਾ, ਯਾਤਰੂ ਅਤੇ ਮਾਲ ਗੱਡੀਆਂ ਆਪਸ ਦੇ ਵਿੱਚ ਟਕਰਾਈਆਂ, 20 ਲੋਕਾਂ ਦੀ ਮੌਤ, 50 ਹੋਏ ਜ਼ਖਮੀ। ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਨ ਪਹੁੰਚੇ ਤੇਲ ਅਵੀਵ। ਇਜ਼ਰਾਈਲ ਦੇ ਪ੍ਰਧਾਨ ਮੰਤਰੀ ਅਤੇ ਹਮਲੇ ਤੋਂ ਪ੍ਰਭਾਵਿਤ ਫਰਾਂਸੀਸੀ ਪਰਿਵਾਰਾਂ ਨਾਲ ਕੀਤੀ ਮੁਲਾਕਾਤ। ਭਾਰਤ ਸਮੇਤ 6 ਦੇਸ਼ ਬਿਨਾਂ ਵੀਜ਼ਾ ਤੋਂ ਕਰ ਸਕਣਗੇ ਸ਼੍ਰੀਲੰਕਾ ਦੀ ਯਾਤਰਾ। ਸੈਰ ਸਪਾਟਾ ਖੇਤਰ ਨੂੰ ਉਤਸ਼ਾਹਿਤ ਕਰਨ ਲਈ ਸ਼੍ਰੀਲੰਕਾ ਕੈਬਨਿਟ ਨੇ ਲਿਆ ਫੈਸਲਾ। ਸੋ ਫਿਲਹਾਲ ਦੇ ਲਈ ਵਰਲਡ ਨਿਊਜ਼ ਦੇ ਵਿੱਚ ਇੰਨਾ ਹੀ, ਤੇ ਹੁਣ ਮੈਨੂੰ ਇਜਾਜ਼ਤ ਦਿਓ। ਧੰਨਵਾਦ।